ਸਿਰ ਦਾ ਵੱਟਾ ਹੁੰਦਾ। ਹਰ ਕੋ ਆਂਦਾ ਉਹ ਫਲਾਣਾ ਚੋਰੀ ਬੜਾ ਤਿੜਿਆ ਜੀ, ਉਹ ਤੇ ਵਾਰੀ ਨਹੀਂ ਲਾਣ ਦਿੰਦਾ। ਪਿੱਛੋਂ ਗੱਲ ਫਿਰ ਤੁਹਾਡੀ ਗੱਲ ਖੁਣੋ, ਅੱਜ ਮੈਂ ਤੁਸੀਂ ਆ ਯੂਟਿਊਬਰ, ਤੁਹਾਡੀ ਫਿਰ ਗੱਲ ਇਹ ਬਣ ਜਾਂਦੀ ਹੈ ਜਦੋਂ ਹੁਕਮ ਮੈਂ ਵੱਖਰਾ ਪੀਵਾਂ ਕਿ ਕਰੋਗੇ ਫਿਰ ਗੱਲ ਇਹ ਬਣਾਉਣ ਲੱਗ ਪੈਂਦੇ ਨੇ ਕਿ ਜੀ ਉਹ ਫਲਾਣਾ ਜੀ ਬੜਾ ਮੁੜਿਆ, ਹਾਲਾਂਕਿ ਅਸੀਂ ਤੁਹਾਡੇ ਮੰਨਣ ਨਾਲ ਠੀਕ ਹੋ ਗਏ ਨਾ ਜੀ, ਤੁਹਾਡੇ ਜੋੜੇ ਸਿੱਧੇ ਕਰਨ ਵਾਲੇ ਦਰਵੇਸ਼ਾਂ ਦੀ ਔਲਾਦ। ਮੈਂ ਇਹਨਾਂ ਨੂੰ ਅੱਗੇ ਕਹਿੰਦਾ ਲੋਕੀ ਫਿਰ ਆਦਨੇ ਆਕੜਿਆ ਹੁਕਾ ਨਹੀਂ ਪੀਣ ਦਿੰਦਾ। ਹੁਣ ਡਾਕਟਰ ਤੁਹਾਡਾ ਛਡਾ ਤਾਂ ਬਾਬੇ ਰਾਂ ਦਾ ਆਈ ਭਾਈ ਇਹਨਾਂ ਫਿਰ ਉਹਨਾਂ ਕਿ ਪੀਵੇਂ ਨਾ ਪੀਓ, ਉਹ ਇਹਦਾ ਦੋਸਤ ਹੀ ਉਹਨੂੰ ਬੁਲਾ ਲੈਣੇ। चल रही जी? हाँ जी चल रही। अस्सलाम वालेकुम जी, मेरे को वकार पिंडर साहब आए थे, मेरा चाचा आया, बड़ी सोहनिया गल्लां करदा चाचा मेरा, सानू बड़ा प्यार करदा, मैनू नासर नू जेबी नू वकार नू कहिंदा पंजे मेरे पुत्तर आ, सानू चंगी माड़ी भी दसदा भी इत्थों तुसी ठीक कीता इत्थों गलत कीता, क्यों ए बड़ी वड्डी गल हुंदी जिहड़ी मूंह दे उत्ते आ के गल दसनी ना भी आ तू ठीक नहीं कीता, इस दौर दे विच ए वड्डी गल हुंदी। नहीं तो बंदे कह कई जन सुक्की जी हर गल से वाह वाह ना वह भी बंदे लैके पै जाए बर्बाद कर दी, वो बर्बाद कर दी। तो हूँ एड्डी सोहनी इन्होंने गल की आ हुके दे बारे च भी हुक्का जी पीण का तरीका ना थोड़े को नड़ी हैगी जी जी, वो गल करो माड़ी जी तुम आप दसो जी जो मैं तुम दस मूँह ला के गल कर मकसद करता पाया सा भी जो मौका है तो सरोया साहब को पिंडर साहब मैं वेंदा रहा ना मैं तो इतने बंदे आते हैं तो वह नड़ी इंज मूँह ही पा लेंगे इंज उत्थे गल्लां करदे ने उत्थे तूं छड्डदे ने जो कुछ हुंदा गंद पिल जिहड़ा उहदा अपना सिहा बीमारियां आउंदी उहदे अंदर चली जांदियां ने। हुक्के दा सोल हुंदा वारी तुसीं लाओ ना मुठ ना जी करुका जिहड़ा इहनूं इंज मुठ लाओ, मुठ ला के वारी लाओ तूं साइड ते छड्डो नाले हुक्के दा सोल आ जी नाले। किसी नूं बाबा जी बीमारी होवे ना होवे हर बंदे नूं उह हुंदा कि इह महफल दे इहतराम हुंदा जी जी बिल्कुल ਤਾਂ ਕਿ ਕੋਈ ਵੀ ਬੰਦਾ ਵਿੱਚੋਂ ਵੇਖ ਕੇ ਨਾ ਕਿ ਯਾਰ ਕੀ ਕਰਦਾ ਪਿਆ ਸੂਲ ਹੁੰਦੇ ਨੇ ਅਦਭੁਤ ਆਪ ਅਦਭੁਤ ਆਪ ਹੁੰਦੇ ਨੇ ਮਿਸਾਲ ਹੀ ਇਹ ਦਿੰਦੇ ਨੇ ਵੀ ਹੁੱਕੇ ਪਾਣੀ ਦੀ ਸਾਂਝ ਹੁੰਦੀ ਹੈ ਹੁੱਕੇ ਪਾਣੀ ਦੀ ਸਾਂਝ ਹੁੰਦੀ ਆ ਇਹ ਤਲਾਬੇ ਹੁੱਕੇ ਦੀ ਹਾਂ ਤੇ ਪਾਣੀ ਦੀ ਤੇ ਇਹਦੇ ਨਾਲ ਕੰਮ ਵੀ ਇਹਦੇ ਨਾਲ ਚੱਲਦਾ ਹੈ ਅਗਰ ਜਾਣ ਸਿਆਣ ਦਾ ਬਹਿਣ ਉੱਠਣ ਦਾ ਇਹ ਸਾਰਾ ਕੰਮ ਐ ਹੁੱਕੇ ਤੋਂ ਚੱਲਦਾ ਨਾਲੇ ਹੁੱਕਾ ਪੀ ਲੰਬੜਦਾ ਰਹੇ जिथे दिल करदा अपना कढ के पी लैंदे विचे बैठे पी जांदे। डॉक्टर खिची धूं निकलता पहले पानी जाता है वाश हुंदा है वाश होके फिर फ्रेश होके बाहर आता है फिर डॉक्टर जा भाई पी जाके लेकिन डॉक्टर फिर कायल कर लेने वाश हो जाता धुआं जिहड़ा जिहड़ा गंद पहले निकल जाता फ्रेश हो गया धुआं बाहर आता है अच्छा जी सिगन नाल किधर उंज भी हजार दा सिगन नाल उंज अच्छा ना हां जी। लेकिन डॉक्टर बस कैल करने की कोशिश करी दी है बस डॉक्टर साहब ते पीने आदत है कि मुतमिन करीदा कि बस ठीक है हां जी हां जी बस आ गल मुतमिन करीदा जी और नुकसान ही है जी ते बंदा आखे फिर जेड़े सुनने वाले वेखण वाले होणगे वो आखणगे लो जी ओके सिफत कीते जांदे ने उंदा नुकसान ही है लेकिन आदत होंदी है आदत होंदी सारे कीते नहीं छुटदा। चौरी साहब ने अगे बड़ा सोहणा सबक दित्ता कहंदे भी जेड़ी इज्जत है ना वो अल्लाह दी जात वो हर किसे नु नहीं वो टामी टिली लभदी है ते बड़ी औखी बंदे घर जाड़ देंदे आ नाम कमाण वास्ते बिल्कुल सही ते पर ए सामणी औखी आ ते सानू सबक दे रहे सी दोवां नू भी इहनू सांभो हां इदां ही चल जी बिल्कुल बिल्कुल जी सही कर रहे जी अल्लाह खैर कोई नहीं गल देखो ए साडे वड्डे ने हां सानू बेकायदगी नाल देखदे ने हां ते साडे वास्ते इहनां दी हर गल जिहड़ी है रिस्पेक्टेबल आ हां जी इहनां दी इह बड़ी मेहरबानी कि ए सानू दसते ने कि तू आ कम गलत किया लोग झूठी वाहवा करी जाते ने बल्ले तेरे जी ओ शेरा नहीं जोड़ तेरा तू इंज तो तू इंज उन्हें कहा कि पुत्र ये कम ताडे वाले नहीं है तानू घर च मावा भैणा देख दियां बजुर्ग लोग देखते ने लोग थोड़ी रिस्पैक्ट करते ने कि तुसी अच्छे लोग हो सुलझे हो जिन जेड़े मां प्यो की रिस्पैक्ट करना चाहते ने तुसी भी ओ कम करन लग गए ते थोड़े च ते दूसरे जेड़े नचन नचते टपते ने उन्हां च की फर्क रहा इस करके
ਜਿਹੜਾ ਤੁਸੀਂ ਕਰਦੇ ਹੋ ਤੁਸੀਂ ਉਹਦੇ ਚ ਹੀ ਸੋਹਣੇ ਹੋ। ਮੇਰਾ ਪਿੱਛੇ ਜੇ ਨਾ ਆਪ ਸ਼ੂਟ ਹੋਇਆ ਕੁੜੀ ਦੇ ਨਾਲ, ਹੋ ਸਕਦਾ ਤੁਸੀਂ ਵਲੋਗ ਦੇਖਿਆ। ਮੈਂ ਦੇਖਿਆ ਵੀ ਆ। ਚੁੱਪ ਕਰ ਮੇਰੀ ਸੁਣ ਤੇ ਲੈ, ਕਰਨੀ ਹੈ ਗੱਲ ਮੈਂ ਚੋਰੀ ਸਾਹਿਬ ਦੇ ਸਾਹਮਣੇ ਕਰਨ ਕਰ ਦੂੰ। ਮੈਂ ਆਪ ਕਰਨ ਲੱਗਾ। ਅੱਛਾ ਮੈਂ ਆਪ ਕੀਤੀ ਇਹਨਾਂ ਨੂੰ ਹੁਣ ਹੁਣ ਮੇਰਾ ਸ਼ੂਟ ਹੋਇਆ ਨਾ ਤੇ ਮੈਨੂੰ ਬਹੁਤ ਸਾਰੇ ਕਮੈਂਟ ਆਏ ਕਿ ਭਾਜੀ ਤੁਹਾਡੇ ਵਾਲਾ ਇਹ ਕੰਮ ਨਹੀਂ ਆ। ਨਹੀਂ ਮੈਨੂੰ ਆਪ ਲੱਗਿਆ ਕਿ ਮੇਰੇ ਵਾਲਾ ਨਹੀਂ ਆ, ਕਿਉਂਕਿ ਮੈਨੂੰ ਘਰ ਚ ਔਰਤਾਂ ਦੇਖਦੀਆਂ, ਮਾਵਾਂ ਭੈਣਾਂ ਦੇਖਦੀਆਂ, ਦੇਖਦੀਆਂ ਤੇ ਡਰਾਮੇ ਵੀ ਨੇ, ਪਰ ਉਹ ਮੇਰੇ ਤੋਂ ਇਹ ਐਕਸੈਪਟ ਨਹੀਂ ਕਰਦੀਆਂ ਕਿ ਇਹ ਵੀ ਇੰਜ ਕਰੇ। ਹਾਂਜੀ ਉਹ ਕਹਿੰਦੇ ਤੂੰ ਬੰਨਿਆਂ ਤੇ ਫਿਰਦਾ, ਪਾਣੀ ਲਾਉਂਦਾ, ਮਾਲ ਡੰਗਰ ਸਾਂਭਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ, ਸੋਹਣਾ ਲੱਗਦਾ। ਹਾਂ ਤੇ ਤੂੰ ਕਿਹੜੇ ਕਮੀ ਪਏ? ਤੇ ਮੈਨੂੰ ਜਿਹਨੇ ਜਿਹਨੇ ਕਿਹਾ ਨਾ ਮੈਨੂੰ ਇਹ ਕਿਹਾ ਠੀਕ ਹੈ ਜੀ, ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤੇ ਅਸੀਂ ਕਿਉਂ ਕਰਨਾ? ਵੱਡੀ ਗੱਲ ਆ ਜੇ ਮੰਨ ਗਿਆ ਤੇ ਵੱਡੀ ਗੱਲ। ਹਾਂ ਜੇ ਨਹੀਂ ਵਧੀਆ ਲੱਗਦਾ ਅਸੀਂ ਕਿਉਂ ਕਰਨਾ? ਤੇ ਮੈਨੂੰ ਬਥੇਰੇ ਬੰਦਿਆਂ ਕਿਹਾ ਜਿਹੜੇ ਮਿਲੇ, ਜਿਹੜੇ ਜਿਹਨਾਂ ਨਾਲ ਗੱਲਬਾਤ ਹੁੰਦੀ ਵਿੱਚੋਂ, ਮਾਵਾਂ ਦੀ ਏਜ ਦੀਆਂ ਔਰਤਾਂ, ਮਾਵਾਂ ਹੀ ਸਾਡੀਆਂ, ਉਹਨਾਂ ਮੈਸੇਜ ਕੀਤੇ ਕਿ ਪੁੱਤਰ ਤੂੰ ਕੀ ਕਰਦਾ? ਹਾਲਾਂ ਮੈਂ ਉਹਦੇ ਚ ਕੀਤਾ ਕੁਛ ਨੀ। ਨਹੀਂ ਨਹੀਂ ਉਹ ਆ ਵੀ ਤੂੰ ਉਹ ਤਸਵੀਰਾਂ ਤਸੂਰਾਂ ਨਾਲ ਖਿਚਾਈਆਂ, ਬਾਕੀ ਦੁਨੀਆ ਸਾਰੀ ਨੂੰ ਛੱਡ ਯਾਰ, ਸਾਡੀ ਭਰਜਾਈ ਦਾ ਹੀ ਤਾਂ ਦੇਖਿਆ ਹੀ ਹੋਣਾ, ਕਹਿੰਦੇ ਹੋਣੀ ਵੀ ਇਹ ਤਾਂ ਦੁਨੀਆ ਨਾਲ ਤਸਵੀਰਾਂ ਖਿਚਾਉਂਦਾ। ਇਹ ਕਰਨ ਹੁੰਦਾ ਸਰ, ਮੇਰੀ ਘਰ ਦੀ ਤਾਂ ਨਹੀਂ ਇੰਨੀ ਮਾਫੀ ਉਹ ਦੇ ਦੀ। ਮੈਂ ਲੈਦਾ ਤੈਨੂੰ ਮਾਫੀ? ਨਹੀਂ ਨਹੀਂ ਮੈਂ ਲੈਣੀ ਵੀ ਨਹੀਂ, ਲੇਕਿਨ ਹਾਂਜੀ ਮੈਂ ਉਹ ਜਿਹਾ ਕੱਬਾ ਹੀ ਆ ਮੈਂ। ਹਾਂ ਉਹ ਜਿਹਾ ਮੈਂ ਕੱਬਾ, ਕਾਵੜ ਵਾਲਾ ਮੈਂ, ਦੂਸਰੇ ਵਾਲਾ ਦਬ ਦਬਾ ਰੋ ਬਾ। ਚਲੋ ਤੇ ਫਿਰ ਫਿਲਮ ਉਹ ਜੀ ਮੈਂ ਸਾਰੀ ਮੈਨੂੰ ਮੈਂ ਕਿਉਂ ਛੱਡਦਾ? ਉਹ ਲੋਕ ਐਕਸੈਪਟ ਨਹੀਂ ਕਰਦੇ ਤੇ ਇਹ ਜੀ ਮੈਨੂੰ ਆਪ ਖੁਸ਼ੀ ਹੁੰਦੀ ਕਿ ਯਾਰ ਵਧੀਆ ਗੱਲ ਹੈ। ਜਿਹੜਾ ਪਹਿਲੇ ਜਦੋਂ ਮੈਂ ਨਵਾਂ ਨਵਾਂ ਸੀ ਨਾ, ਮੈਨੂੰ ਲੋਕਾਂ ਨੇ ਕਹਿਣਾ, ਮੈਂ ਕਹਿਣਾ ਐ ਵੀ ਗੱਲਾਂ ਮਾਰਦਾ ਇਹਨੂੰ ਕੀ ਪਤਾ ਆਵੇ, ਅੱਗੇ ਜਾਣਾ ਫਿਲਮਾਂ ਚ ਕੰਮ ਕਰਨਾ, ਡਰਾਮਿਆਂ ਚ ਕੰਮ ਕਰਨਾ, ਉਹਦੇ ਵਾਸਤੇ ਕਰਨਾ ਹੀ ਪੈਣਾ। ਪਰ ਹੁਣ ਜੋ ਮੈਂ ਦੇਖਿਆ ਨਾ, ਮੈਂ ਕਿਹਾ ਨਹੀਂ ਯਾਰ ਠੀਕ ਆ, ਆਪਾਂ ਇਸ ਜਗ੍ਹਾ ਤੇ ਠੀਕ ਆ, ਪੰਜਾਬੀ ਇੰਡਸਟਰੀ ਆਪਣੀ ਚੱਲ ਪਈ, ਜਿਵੇਂ ਆਪਾਂ ਸਟੋਰੀਆਂ ਕਰਦੇ ਆ, ਮੈਂ ਕਿਹਾ ਵੀ ਤੇ ਕਰ ਸਕਦੇ ਹਾਂ ਜਿਵੇਂ ਇੰਡੀਆ ਚ ਹੋ ਰਿਹਾ, ਜ਼ਰੂਰੀ ਤੇ ਨਹੀਂ ਕਿ ਆਪਾਂ ਇਹ ਕੰਮ ਹੀ ਕਰਨਾ। ਤੇ ਬਥੇਰੇ ਬੰਦੇ ਸਮਝਾਉਣ ਵਾਲੇ, ਭਾਈ ਮਿਹਰਬਾਨੀ ਉਹਨਾਂ ਦੀ ਜਿਹੜੇ ਕੁਛ ਬੁਰਾ ਦੇਖ ਕੇ ਕਹਿ ਦਿੰਦੇ ਨੇ ਕਿ ਭਾਜੀ ਆ ਸਹੀ ਕਰ ਲਓ, ਨਹੀਂ ਤੇ ਅੱਜ ਤੱਕ ਲੋਕ ਜਿਹੜੇ ਨੇ ਉਹ ਇਹ ਕਹਿੰਦੇ ਨੇ ਬੱਲੇ ਬੱਲੇ। ਇਹ ਜਿਹੜਾ ਝੂਠੀ ਇਹ ਹੁੰਦੀ ਹੈ ਨਾ ਵਾਵਾ, ਇਹ ਬੰਦੇ ਦਾ ਸਿਰ ਹੀ ਇਹ ਲੈਂਦੀ, ਲੈ ਜਾਂਦੀ ਲੈ ਜਾਂਦੀ, ਉਹ ਬੰਦੇ ਨੂੰ ਆਕੜ ਖੋੜਾ ਕਰ ਦਿੰਦੀ ਹੈ ਜੀ ਤੂੰ ਹੀ ਇਹ ਸਭ ਕੁਛ ਜੋ ਵੀ। ਤੇ ਮੈਂ ਸੀ ਨਾ, ਮੈਂ ਜਦੋਂ ਮੇਰਾ 6-7 ਲੱਖ ਫਾਲੋਅਰ ਹੋ ਗਏ, ਬੜੀ ਜਨਤਾ ਆਣੀ, ਮੈਂ ਕਹਿਣਾ ਵਕਾਰ ਪਿੰਡਰ ਹੈ, ਵਕਾਰ ਪਿੰਡਰ ਹੈ, ਸਾਰੀ ਜ਼ਿੰਦਗੀ ਮਾਲ ਨੂੰ ਪੱਠੇ ਪਾਏ, ਬਾਹਰ ਕਿਸੇ ਦੇ ਮੱਥੇ ਨਹੀਂ ਲੱਗਾ, ਕਿਸੇ ਨਾਲ ਕੋਈ ਗੱਲਬਾਤ ਨਹੀਂ, ਬਾਹਰ ਨਿਕਲਿਆ ਘੁੰਮਿਆ ਫਿਰਿਆ, ਦੁਨੀਆ ਵੇਖੀ, ਗੱਲਬਾਤ ਹੀ ਹੋਰ, ਅਸੀਂ ਆਟੇ ਚ ਲੂਣ ਬਰਾਬਰ ਵੀ ਨਹੀਂ ਕਿਸੇ ਦੇ, ਗੱਲ ਤਾਂ ਆਇਆ ਵੀ ਆਪਾਂ ਆਟੇ ਚ ਲੂਣ ਵੀ ਨਹੀਂ ਹੈ। ਹਾਂ ਬਾਹਰ ਨਿਕਲੇ ਤੇ ਪਤਾ ਲੱਗਾ ਠੀਕ ਹੈ ਦੁਨੀਆ ਫਿਰੀਏ, ਨਾਲੇ ਅਸੀਂ ਮਲੰਗ ਬੰਦੇ ਆ, ਆਪਣੇ ਕੰਮ ਨਾਲ ਕੰਮ ਹੈ, ਸਾਨੂੰ ਕਿਸੇ ਨਾਲ ਕੀ ਲੱਗੇ। ਬਾਹਰ ਫਿਰੇ ਟੁਰੇ ਸਮਝ ਆ ਗਈ ਥੋੜੀ ਜਿਹੀ ਜ਼ਮਾਨੇ ਦੀ, ਗੱਲ ਕਰਨ ਦਾ ਪਤਾ ਲੱਗ ਗਿਆ, ਬਸ ਟੁਰਦੇ ਫਿਰਦੇ। ਪੜ੍ਹਿਆ ਲਿਖਿਆ ਜੀ ਤਰੀਮ ਜਾਫਰ ਗੱਲ ਇਹ ਕਰਨ ਲੱਗਾ ਸਾਂ, ਮੈਂ ਟੁਰ ਗਿਆ ਇੱਕ ਆਪਣੇ ਅਜ਼ੀਜ਼ ਹਾਲ, ਲਾਹੌਰ ਹੀ ਚਲਾ ਗਿਆ ਮੈਂ, ਉੱਥੇ ਜਾ ਕੇ ਮੈਂ ਹੁਣ ਤੁਹਾਡਾ ਬਲਾਕ ਕਰ ਲਿਆ। ਹੁਣ ਵੇਖੋ ਮੈਂ ਉਹਨੂੰ ਸੁਣਾਉਂਦਾ ਪਿਆ ਕਿੱਡੇ ਮਾਣ ਨਾਲ, ਵਿਸਕਾ ਮੇਰੀ ਆ ਸੁਣੋ, ਤੁਹਾਨੂੰ ਦਿਨਾਈ ਦੀ ਜਾਂ ਅਕਲ ਦੀ ਗੱਲ ਜਾਂ ਜੱਟਾਂ ਦੀ ਗੱਟਾਂ ਨੂੰ ਪ੍ਰਮੋਟ ਕਰਨਾ ਜਾਂ ਪੰਜਾਬੀ ਨੂੰ ਜਾਂ ਸਕਾ ਮੇਰੀ ਜੋ ਕੁਛ ਵੀ ਹੈ ਸੁਣੋ ਜੀ। ਉਹ ਦੋ ਤਿੰਨ ਇਹਨਾਂ ਦੀਆਂ ਮੈਟਮਾਂ ਉਹਨਾਂ ਨੂੰ ਵਿਖਾਈਆਂ, ਇਹਨਾਂ ਨੂੰ ਮੈਂ ਉਹਨਾਂ ਨੂੰ ਵਿਖਾਈਆਂ, ਜਦੋਂ ਉਹਨਾਂ ਵੇਖ ਲਈਆਂ ਤਾਂ ਉਹ ਤਾਂ ਹੀ ਤੇ ਮੈਂ ਦੂਜੇ ਦਿਨ ਵੀ ਉਹਨਾਂ ਦੇ ਘਰ ਗਿਆ ਤੇ ਉਹਨਾਂ ਤੁਹਾਨੂੰ ਲਾ ਕੇ ਵੇਖਣ ਕਿਹਾ ਯਾਰ ਬੰਦਾ ਬੜੀ ਖਰੀ ਗੱਲ ਕਰਦਾ, ਬੜੀ ਪਿਆਰੀ ਕਰਦਾ। ਉੱਥੇ ਹੁਣ ਜੇ ਸਪਨੀ ਦਾ ਡਾਂਸ ਵੇਖ ਲਿਆ ਉਹਦੇ ਸਿਰੇ ਪਾਣੀ ਪੈਣਾ ਸੀ, ਗੱਲ ਤਾਂ ਸਿਰਫ ਆ ਨਾ ਗੱਲ ਹਕੀਕਤ ਜਿਹੜੀ ਹੈ, ਦੇਖਣ ਇਹ ਵੀ ਕਿ ਜਿਹੜਾ ਬੰਦਾ ਜਿਹੜੇ ਮੁਕਾਮ ਤੋਂ ਹੋਵੇ ਨਾ, ਉਹ ਉਸ ਮੁਕਾਮ ਤੇ ਬੰਦਾ ਰਹੇ ਨਾ ਜੀ, ਫਿਰ ਉਹਦੀ ਅੱਗੋਂ ਸੋਚ ਵੱਧਦੀ ਜਾਂਦੀ। ਜਦੋਂ ਸਾਡੇ ਵਰਗੇ ਨਾਗਨ ਡਾਂਸ ਕਰਦਾ ਰਿਹਾ, ਉਹ ਕੋਈ ਚੰਗੀ ਗੱਲ, ਮੈਂ ਉਹ ਗੱਲ ਪੱਲੇ ਬੰਨ ਲਈ ਆ। ਸਹੀ ਗੱਲ ਆ, ਇੱਜ਼ਤ ਤੋਂ ਵੱਡੀ ਕੋਈ ਸ਼ਾਇ ਨੀ ਹੁੰਦੀ, ਦੋ ਤਿੰਨ ਗੱਲਾਂ ਇਹਨਾਂ ਨੇ ਮੈਨੂੰ ਦੱਸੀਆਂ ਤੇ ਉਹ ਪੱਲੇ ਬੰਨ ਲਈਆਂ, ਤੇ ਅੱਲਾਹ ਤਾਲਾ ਖਿਆਲ ਰੱਖੇ ਜੀ, ਅੱਲਾਹ ਇੱਜ਼ਤ ਦੇ ਅੱਗੇ ਤੋਂ ਤੁਹਾਨੂੰ ਲੰਬਾ ਨਹੀਂ ਮਿਲਦਾ ਇਨਸ਼ਾਅੱਲਾ, ਅੱਲਾਹ ਖੈਰ ਕਰੇ। ਮੈਂ ਤਾਂ ਸਿਰਫ ਨਾ ਸਾਡੇ ਮੌਸਾ ਨਾਲ ਸਾਡੇ ਬਜ਼ੁਰਗਾਂ, ਜੇ ਇਹਨਾਂ ਨੇ ਨਹੀਂ ਦੱਸਣਾ ਸਾਨੂੰ ਦੱਸਣਾ ਕਿਹਨੇ ਆ? ਹਾਂਜੀ ਵਿਕਾਸ ਸਾਹਿਬ ਦਾ ਮੇਰੇ ਬੰਨੇ ਨਾਲ ਬੰਨਾ। ਅੱਛਾ ਥੋੜੇ ਹੀ ਇੱਥੇ ਸਾਡੇ ਸਾਡੇ ਗੁਆਂਢੀ ਨੇ ਬਾਬਾ ਜੀ, ਅਸੀਂ ਨਹੀਂ ਕਿ ਦੂਰ ਤੋਂ ਪਰੇ ਨੇ, ਅਸੀਂ ਕੋਲ ਹੀ ਥੋੜੇ ਅਥਵਾ ਤਕਰੀਬਨ ਸਮਝ ਲਓ 2-3 ਕਿਲੋਮੀਟਰ ਨਾਲ ਅਟਵਾ ਨਾਲ ਦੇ ਰਹੇ 2 ਕਿਲੋਮੀਟਰ ਹੋਣਾ, ਇੱਕੋ ਜਿਹੇ ਇਕੱਠੇ ਹੀ ਅਸੀਂ ਰਹਿੰਦੇ ਹਾਂ। ਇਹਨਾਂ ਦੇ ਵੇਖਣਾ ਮਿਲ ਗਿਆ, ਮੈਂ ਇੱਕ ਵਾਰ ਮੱਝਾਂ ਵੇਖਣ ਗਿਆ ਇਹਨਾਂ ਦੀਆਂ,
ਮੈਂ ਕਿਹਾ ਮੈਂ ਜੱਟ ਕਰ ਗਿਆ ਵਾਂ ਮੈਂ ਜਗ ਦੱਸਿਆ ਵਕਾਰ ਮੈਂ ਸਿਰਫ ਜੱਟ ਕਰਕੇ ਤੇ ਆਇਆ ਮੱਝਾਂ ਤੇਰੇ ਵੇ ਨਵਾਂ ਸਾਹਮਣਾ ਤੂੰ ਬੜੇ ਸੋਹਣੇ ਸਕਾਰ ਬਹਾਨਾ ਪੱਠੇ ਪਾਉਂਦਾ ਗੋਹਾ ਆਪ ਸਾਫ ਕਰਦਾ ਸਭ ਕੁਝ ਹੁੰਦਾ ਇਹਦੇ 'ਚ ਇਹ ਲੋਕੀ ਆਮ ਇਹਦੇ 'ਚ ਇੱਜ਼ਤ ਨਹੀਂ ਸਮਝਦੇ ਲੇਕਿਨ ਅੱਲਾਹ ਨੇ ਇੱਜ਼ਤ ਬਣਾਈ ਇਹਦੇ 'ਚ ਵੀ ਜੋ ਕਰਦਾ ਉਹ ਸਕਾਰ ਮੇਰੀ ਸਾਦਾ ਜਿਹਾ ਜੱਟ ਏ ਉਹ ਜੋ ਦੱਸਦਾ ਉਹ ਸਹੀ ਦੱਸਦਾ ਸਹੀ ਕਰਦਾ ਮੈਂ ਆਹ ਕਰਦਾ ਜੇ ਜ਼ਿੰਮੇਦਾਰ ਦਾ ਕੰਮ ਆ ਜੇ ਤੇ ਪਾਣੀ ਲਾਉਂਦਾ ਦਵਾਈ ਖਿਲਾਰਦਾ ਖਾਦ ਖਿਲਾਰਦਾ ਸਾਰਾ ਕੁਝ ਕੰਮ ਬਲੌਕ ਹੀ ਜ਼ਿਆਦਾ ਇਹਦੇ ਹੁੰਦੇ ਨੇ ਹਕੀਕਤ ਗੱਲ ਸੋਭਾ ਜਿਹੜੀ ਉਹ ਜਾਣਦੀ ਹੁੰਦੀ ਕੰਮ ਆਪਣਾ ਕਰਨਾ ਪਨੀਰੀ ਪੱਟ ਪਾਣੀ ਲਾ ਜੋ ਮਰਜ਼ੀ ਕਰ ਸੋਭਾ ਜਾਣਦਾ ਉਹ ਫਲਾਣੇ ਜੱਟ ਦਾ ਪੁੱਤਰ ਉਹ ਦਸਤੀ ਕੰਮ ਕਰਦਾ ਇਸ ਵਾਸਤੇ ਤੁਹਾਨੂੰ ਸਿਰਫ ਅਸੀਂ ਮਿਲਣ ਆਇਆ ਸਾਂ ਸੱਤ ਵਜੇ ਮੈਂ ਕਿਹਾ ਸਰਵੈਨ ਮੈਂ ਚੱਲੀਏ ਇੱਕ ਦਿਨ ਮੈਂ ਸਰਵੈਨ ਕੋਲ ਜਾ ਜਾਣਾ ਬਾਬਾ ਜੀ ਨੇ ਮੈਨੂੰ ਮਹੀਨਾ ਹੋ ਗਿਆ ਕੇ ਆ ਹਾਂ ਇਹ ਮੇਰੀ ਵਜ੍ਹਾ ਤੋਂ ਤੇਰਾ ਨਾਗ ਡਾਂਸ ਦਾ ਲਾਂਭਾ ਆ ਗਿਆ ਨਹੀਂ ਤੇ ਅਸੀਂ ਪਹਿਲਾਂ ਆ ਜਾਂਦੇ ਫੇਰ ਨਹੀਂ ਸੀ ਆਉਂਦਾ ਚੰਗਾ ਹੋਇਆ ਇਹ ਵੀ ਚੰਗਾ ਹੋਇਆ ਹਾਂ ਚੰਗਾ ਹੈ ਤੇ ਯਕੀਨ ਕਰ ਸੋਇਆ ਸਾਹਿਬ ਤੁਸੀਂ ਅੱਲਾ ਤੁਹਾਨੂੰ ਇੱਜ਼ਤ ਦੇ ਸ਼ਾਨ ਦੇ ਇਹੋ ਜਿਹੀ ਚੀਜ਼ਾਂ ਜਿਹੜੀ ਨਾ ਵਾਕਈ ਤੁਸੀਂ ਅਜੇ ਕੁਝ ਨਹੀਂ ਇਹ ਨਹੀਂ ਕਿ ਨਾਗਨ ਡਾਂਸ ਤੁਹਾਡਾ ਨਾਸ ਮਾਰ ਗਈ ਨਹੀਂ ਨਹੀਂ ਤੁਸੀਂ ਐਵੇਂ ਕਰੋ ਕਿ ਤੁਸੀਂ ਇੱਕ ਨਾ ਇਹਨਾਂ ਆਪਣੇ ਮੰਨਣ ਵਾਲਿਆਂ ਤੋਂ ਫਿਰ ਚਲੋ ਭਾਈ ਮੇਰਾ ਐਵੇਂ ਸ਼ੁਕਰ ਮੇਲਾ ਸੀ ਉਹ ਜਿਹੜਾ ਸੀ ਦੂਜਾ ਵੀ ਸੀ ਜਾਂ ਇਹ ਵੀ ਸੀ ਤੇ ਮੈਂ ਐਵੇਂ ਸ਼ੁਕਰ ਮੇਲਾ ਕੀਤਾ ਸੀ ਵੀ ਇਹਦਾ ਤੁਹਾਨੂੰ ਇਹ ਨਹੀਂ ਸ਼ਿਕਾਇਤ ਦਾ ਮੌਕਾ ਵਗ ਉਹ ਆਪਾਂ ਕਹਿਤਾ ਕੈਮਰੇ ਦੇ ਵਿੱਚ ਵੀ ਪਿਛਲੀ ਮਾਫੀ ਦੋ ਅਗਾਂ ਤੋਂ ਅਸੀਂ ਬਸ ਹਾਂ ਬਣ ਅੱਲਾ ਲੋ ਹੋ ਗਏ ਤੁਸੀਂ ਤੇ ਇਨਸ਼ਾਅੱਲਾ ਗੁੱਸਾ ਹੈ ਨਹੀਂ ਕਿ ਤੂੰ ਕੀਤਾ ਗੁੱਸਾ ਆਵੇ ਕਿ ਤੂੰ ਸਹੀ ਨਹੀਂ ਕੀਤਾ ਨਹੀਂ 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 ਮੈਂ ਬਸ ਕੀਤਾ ਉਹ ਸਾਨੂੰ ਸਹੀ ਕਰਕੇ ਬਾਹਰ ਸਹੀ ਤਾਂ ਕੀਤਾ ਹੈ ਨਹੀਂ ਤੇ ਬੜਾ ਦੁੱਖਾ ਹੁੰਦਾ ਚਲੋ ਅੱਲਾ ਤੁਹਾਨੂੰ ਸ਼ਾਨ ਦਾ ਜੀ ਬੜੀ ਖੁਸ਼ੀ ਹੁੰਦੀ ਹੈ ਜੀ ਜਦੋਂ ਇਦਾਂ ਦੇ ਬੰਦੇ ਮਤਲਬ ਸਾਡੇ ਮੌਸਮ ਬੰਦੇ ਬਜ਼ੁਰਗ ਬੰਦੇ ਮੈਨੂੰ ਨਾ ਜੀ ਇੱਕ ਵਾਰੀ ਇੱਥੇ ਸਾਡੇ ਉਹ ਤੁਹਾਡੀ ਗੱਲ ਤੋਂ ਗੱਲ ਆਈ ਆ ਵੀ ਇੱਥੋਂ ਕੋਈ 100 ਕਿਲੋਮੀਟਰ ਦਾ ਸਫ਼ਰ ਸੀ ਤੇ ਇਮਾਮ ਮਸਜਿਦ ਜੀ ਮਿਲਣ ਆਇਆ ਤੇ ਮੈਂ ਕਿਹਾ ਯਾਰ ਮੇਰੇ ਪੈਸੇ ਪੂਰੇ ਹੋ ਗਏ ਸਿਰਫ ਗੱਲ ਇਸ ਵਾਸਤੇ ਆਇਆ ਸਾਂ ਯਾਰ ਤੂੰ ਕੁਦਰਤ ਵੇਸ ਉਹ ਮਾਲਕ ਦੀ ਜ਼ਾਤ ਨੇ ਇੰਨੇ ਜੋਗਾ ਕਰਤਾ ਕਿ ਕਿਤੇ ਜਾ ਕੇ ਇਹ ਨਹੀਂ ਦੱਸਣਾ ਪੈਂਦਾ ਕਿ ਮੈਂ ਫਲਾਣੀ ਜਗ੍ਹਾ ਤੋਂ ਆਇਆ ਤੇ ਫਲਾਣਾ ਸਾਡਾ ਪਿੰਡ ਤੇ ਫਲਾਣੇ ਦਾ ਫਲਾਣਾ ਸਾਰੀ ਉਹ ਤੁਸੀਂ ਅੱਗੇ ਗੱਲ ਕਰ ਨਹੀਂ ਰਹੇ ਸੀਗੇ ਵੀ ਉਹ ਚੌਧਰੀ ਵਾਲੀ ਵੀ ਜਿਹੜਾ ਚੌਧਰੀ ਆਉਂਦੇ ਸਨ ਪੂਰੇ ਇਲਾਕੇ ਦਾ ਕੀ ਉਹ ਲੰਘਦੇ ਸਾਂਝੇ ਹੁੰਦੇ ਸਨ ਧੀ ਭੈਣ ਦੇ ਲੰਘਦਿਆਂ ਸਾਂਝੇ ਆਉਣਾ ਜੇ ਟੁਰ ਜਾਣਾ ਜੋ ਸਰੋਇਆ ਟੁਰ ਜਾਣਾ ਆਖਣਾ ਮੇਰੀਆਂ ਧੀਆਂ ਬੈਠੀਆਂ ਨੇ ਹੁਣ ਅੱਜ ਕੱਲ ਦਾ ਚੋਰੀ ਇਹ ਹੁੰਦਾ ਕਿ ਨਾਲ ਦੀ ਆਪਣੇ ਛੱਤ ਬਹਿ ਕੇ ਨਾਲ ਤੇ ਨਾਲੋਂ ਹਮਸਾਇਆ ਬੀਬੀਆਂ ਬਹਿੰਦਾ ਹੁੰਦਾ ਹਾਂ ਉਹ ਚੋਰੀ ਦਾ ਸਾਹਿਬ ਆ ਗੱਲ ਬਾਬਾ ਜੀ ਹਾਂਜੀ ਕਹਿੰਦਾ ਕਿ ਵਕਤ ਪੁਰਾਣਾ ਚੰਗਾ ਸੀ ਹਾਂ ਵਕਤ ਪੁਰਾਣਾ ਚੰਗਾ ਸੀ ਭਾਵੇਂ ਸਿਰ ਕੁੜੀ ਦਾ ਨੰਗਾ ਸੀ ਹਾਂ ਨਾ ਰੇਪ ਕਦੇ ਵੀ ਹੁੰਦੇ ਸੀ ਇਕੱਠੇ ਖੇਡਦੇ ਕੁੜੀਆਂ ਮੁੰਡੇ ਸੀ ਸ਼ਾਬਾਸ਼ ਹੁਣ ਮਾਂ ਪਿਓ ਨੂੰ ਟੁੱਟ ਟੁੱਟ ਪੈਂਦੇ ਨੇ ਹਾਂ ਪੈਂਦੇ ਹੁਣ ਮਾਂ ਪਿਓ ਨੂੰ ਟੁੱਟ ਟੁੱਟ ਪੈਂਦੇ ਨੇ ਤੱਤੇ ਬੜੇ ਹੀ ਖੂਨ ਨੇ ਦੁਨੀਆ ਪਾਗਲ ਕਰਤੀ ਇਸ 5 ਇੰਚ ਦੇ ਫੋਨ ਨੇ ਹੈ ਸਵਾਸੀ ਜੀ ਚੋਰੀ ਜੀ ਨਾ ਚੋਰੀ ਬਣਨਾ ਮੁਸ਼ਕਲ ਹੁੰਦਾ ਸਰਵਾ ਸਾਹਿਬ ਜਿਹੜਾ ਚੋਰੀ ਸਾਰੇ ਖਵਾ ਲੈਂਦੇ ਆ ਭਾਵੇਂ ਉੱਠ ਬਾਅਦ ਮੈਨੂੰ ਚੋਰੀ ਆਦਤ ਆ ਪਹਿਲਾਂ ਇਹ ਵੇਖੇ ਚੋਰੀ ਵਾਲੇ ਸੋਲ ਆਏ ਨੇ ਹਾਂਜੀ ਮਾੜੇ ਤੰਗੇ ਦਾ ਖਿਆਲ ਰੱਖਦਾ ਪਿੰਡ ਚ ਘਰ ਭੁੱਖੇ ਰਾਸ ਹੁੰਦੇ ਨੇ ਬੱਚੇ ਸਮਝਦੇ ਨੇ ਕਿਸੇ ਚੋਂ ਦਾ ਚੋਰੀ ਹੋ ਕਾਦਾ ਸਾਰੇ ਪਿੰਡ ਦਾ ਖਿਆਲ ਹੋਵੇ ਜਿਹੜਾ ਕੋਈ ਮਾੜਾ ਤਗੜਾ ਆਵੇ ਉਹਦਾ ਸਵਾਲ ਸਕਾਰ ਮੇਰੀ ਮੰਨਿਆ ਜਾਏ ਉਹਦਾ ਸਕਾਰ ਤੁਹਾਡੀ ਕੋਈ ਖੈਰ ਗਈ ਧੀ ਭੈਣ ਦੀ ਕੋਈ ਸ਼ਾਦੀ ਹੁੰਦੀ ਹੈ ਕੋਈ ਦੂਸਰਾ ਹੁੰਦਾ ਹੈ ਕੋਈ ਪਿੰਡ ਵਾਲਾ ਯਾਦ ਕਰਦਾ ਇਸ ਵਾਸਤੇ ਚੋਰੀ ਨਹੀਂ ਸਿਰਫ ਆਪਣਾ ਸੋਹਣਾ ਸੋਹਣਾ ਸਿੱਧਾ ਸਿੱਧਾ ਲਿਖਿਆ ਆ ਸਾਰੀ ਗੱਡੀਆਂ ਮਗਰ ਜੱਟ ਬਾਬਾ ਲਿਖਿਆ ਜੱਟ ਬਾਬਾ ਵਾਹ ਜੱਟ ਬਾਬਾ ਜੀ ਨਾਲੇ ਕੁਝ ਵੀ ਨਾ ਚੋਰੀ ਤੁਹਾਡੇ ਕੋਲ ਜਿਹੜਾ ਮੰਗਣ ਆਉਂਦਾ ਜੀ ਜੀ ਉਹਨੂੰ ਤੇ ਤੁਸੀਂ ਤੁਹਾਨੂੰ ਪਤਾ ਹੈ ਜਿਹੜਾ ਹੱਕਦਾਰ ਹੈ ਉਹਨੂੰ ਤੇ ਦੇਣਾ ਹੀ ਦੇਣਾ ਜਿਹੜਾ ਨਹੀਂ ਹੱਕਦਾਰ ਜੀ ਉਹ ਵੀ ਮੰਗਣ ਆਇਆ ਤੇ ਉਹਨੂੰ ਵੀ ਦਿਓ ਉਹਨੂੰ ਵੀ ਦਿਓ ਇੱਜ਼ਤ ਨਾਲ ਤਾਂ ਬੋਲੋ ਹਾਂ ਸਹੀ ਗੱਲ ਬਿਲਕੁਲ ਸਹੀ ਗੱਲ ਕਿਉਂਕਿ ਅੱਜ ਤੁਹਾਨੂੰ ਰੱਬ ਨੇ ਇਸ ਕਾਬਲ ਬਣਾਇਆ ਜੀ ਜੀ ਕਿ ਤੁਹਾਡੇ ਕੋਲ ਕਿਸੇ ਨੂੰ ਮੰਗਣ ਭੇਜਦਾ ਨਹੀਂ ਤੇ ਜਿਹੜਾ ਮੰਗਣ ਆਇਆ ਉਹਦੀ ਜਗ੍ਹਾ ਤੁਸੀਂ ਵੀ ਤੇ ਹੋ ਸਕਦੇ ਜੀ ਬਿਲਕੁਲ ਸਹੀ ਸਾਡੇ ਚ ਕਿਹੜੀ ਐਸੀ ਕਲਾਮਾਤ ਆਈਆਂ ਕੀ ਅਸੀਂ ਏਡੇ ਬਲਾ ਬੰਦੇ ਆ ਸਹੀ ਗੱਲ ਰੱਬ ਦੇ ਪਤਾ ਨਹੀਂ ਕੀ ਦੀ ਕਿਸੇ ਦੀ ਦੁਆ ਲੱਗੀ ਹੈ ਦੁਆ ਲੱਗੀ ਹੈ ਦੁਆ ਬਿਲਕੁਲ ਸਹੀ ਹੈ ਅੱਲਾ ਇੱਜ਼ਤ ਦਿੱਤੀ ਹੈ ਤੁਸੀਂ ਆਮ ਅਕਸਰ ਗੱਲ ਕਰਦੇ ਹੋ ਮੈਂ ਨਿੰਮਾ ਥਲੇ ਪਿਆ ਹੁੰਦਾ ਸਾਂ ਹਾਂ ਠੀਕ ਹੈ ਨਾ ਜੀ ਨਿੰਮਾ ਥਲੇ ਪਿਆ ਹੁੰਦਾ ਸਾਂ ਮੇਰੇ ਕੋਲ ਗੱਲ ਕੋਣ ਸੀ ਕੋਈ ਜੀ ਆ ਜਾਣਾ ਠੀਕ ਹੈ ਨਹੀਂ ਆ ਜਾਣਾ ਤੇ ਨਿੰਮ ਜਾਣੇ ਤੇ ਮੈਂ ਜਾਣਾ ਲੇਕਿਨ ਇਹ ਗੱਲ ਹੈ ਕਿ ਜੇ ਤੂੰ ਅੱਲਾ ਨੇ ਇੱਜ਼ਤ ਬਣਾਈ ਹੈ ਹੁਣ ਤੁਹਾਨੂੰ ਕੈਨੇਡਾ ਚੋਂ ਤੇ ਤੁਹਾਨੂੰ ਸਰ ਮੇਰੀ ਇੰਗਲੈਂਡ ਚੋਂ ਤੇ ਅਮਰੀਕਾ ਚੋਂ ਫੋਨ ਪਾਉਂਦੇ ਨੇ ਸਰੋਇਆ ਸਾਹਿਬ ਕੀ
खिलाफ वीडियो बनाते फौजियों के खिलाफ बोलिया भावे कट भी दई नहीं लगे सौ लेकिन उन्हें कट्टी कुनी सी लेकिन लगे सौ मेरा जी मैं बयाना वा गल्लां सारियां सोहणियां ने वकार साहब गल्लां तेरियां सोहणियां ने हां देखो बस वो मसला बस बस ओ फाल्ट आ गया इशारा समझ गया इंशाल्लाह हुन बार-बार भी एक गल दोहराई जांदे ओ भी अच्छी नहीं आ भी चंगी नहीं तुहानू मैं बार-बार आ कहां गल्लां आंदे आपस में लगे हां देखो तुहानू पहला की गल सुनाती मैं कैमरे तो लावा दी ਜਾਨ ਲੱਗਿਆ ਨਾ ਕਰਕੇ ਵਹਾਣਾ ਹਾਂ ਜੀ ਉਹ ਗੱਲ ਤੁਸੀਂ ਕਰਦੇ ਸੀ ਸਾਡੇ ਕੋ ਨਾ ਜੀ ਤੁਹਾਡੇ ਕੋ ਵੀ ਉੱਥੇ ਲੱਗੇ ਤਾਂ ਕਿਉਂਕਿ ਮਸਾਲਾ ਹੋਣੀਆਂ ਸਾਡੇ ਵੀ ਇੱਥੇ ਕਿ ਬੜੇ ਬੜੇ ਜ਼ਿਮੀਦਾਰ ਸੀ ਮਰਬਿਆਂ ਦੇ ਮਾਲਕ ਸੀ ਜੀ ਤੇ ਅਰੂਜ ਜ਼ਵਾਲ ਦੀ ਗੱਲ ਕਰਾਂ ਤੇ ਅੱਜ ਕੁਝ ਵੀ ਨਹੀਂ ਹੈਗਾ ਸਹੀ ਗੱਲ ਹੈ ਐਸੀ ਉਹ ਰੱਬ ਦੀ ਪਕੜ ਹੀ ਕਹਿ ਸਕਦੇ ਆ ਤੇ ਕਈ ਐਸੇ ਮਜ਼ਦੂਰ ਬੰਦੇ ਸੀ ਤੇ ਅੱਜ ਉਹ ਕਿਤੇ ਕਿਤੇ ਪਹੁੰਚੇ ਹੋਏ ਆ ਸਰ ਜੀ ਸਵੇਰ ਦੇ ਬਾਦਸ਼ਾਹ ਸ਼ਾਮ ਦੇ ਮੁਜਰਮ ਠਹਿਰਾਏ ਗਏ ਨੇ ਜੀ ਜੀ ਇਹ ਖੁਦਾ ਦੀ ਜ਼ਾਤ ਆ ਜਦੋਂ ਜ਼ਾਤ ਚੌਧਰੀ ਬਣਾਵੇ ਵੀ ਨਾ ਅਸੀਂ ਕੋਈ ਚੌਧਰੀ ਤਾਂ ਨਹੀਂ ਬਣ ਰਹੇ ਅਸੀਂ ਤੁਹਾਡੇ ਧੀ ਪੁੱਤਰ ਆ ਤੇ ਬਸ ਉਹ ਗੱਲ ਉਹੀ ਆ ਜੀ ਜਿਹੜੀ ਤੁਸੀਂ ਕੀਤੀ ਹੈ ਵੀ ਕਿਸੇ ਦੀ ਦੁਆ ਲੱਗੀ ਆ ਚੌਧਰੀ ਨਾ ਬਣੇ ਸਰੋਜਾ ਸਾਹਿਬ ਬਣੋ ਹਾਂਜੀ ਸਰੋਜਾ ਸਾਹਿਬ ਬਣੋ ਆ ਪਿੰਡਰ ਸਾਹਿਬ ਨਾ ਹਾਂਜੀ ਚੌਧਰੀ ਨਾ ਬਣਿਆ ਜੀ ਨਾ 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 ਚੌਧਰੀ ਚ ਬੜੇ ਫਾਲਟ ਹੁੰਦਾ ਜੀ ਹਾਂਜੀ ਮੈਨੂੰ ਇੱਕ ਬੰਦਾ ਕਹਿੰਦਾ ਇੱਥੇ ਚੌਧਰੀਆਂ ਨੂੰ ਗਾਲ ਇਕੱਠੀ ਕੱਢਦੇ ਜਾਣਾ ਇਕੱਠੀ ਕੱਢਦੇ ਹਾਂ ਮੈਨੂੰ ਬੰਦਾ ਕਹਿੰਦਾ ਉਹ ਮੁੰਡਾ ਥਾਣੇ ਫੜੀ ਗਿਆ ਕਹਿੰਦਾ ਯਾਰ ਤੈਨੂੰ ਵਾਵਾ ਜਾਣਦੇ ਆ ਤੇ ਤੂੰ ਉਹ ਸਾਡੇ ਨਾਲ ਚੱਲ ਉਹ ਮੁੰਡਾ ਛਡਾ ਦੇ ਜੀ ਜੀ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਵੀ ਹਰ ਕੰਮ ਹਰ ਬੰਦੇ ਦਾ ਨਹੀਂ ਹੁੰਦਾ ਇਹ ਕੰਮ ਜਿਹੜੇ ਸਾਡੇ ਭਰਾ ਕਰ ਰਹੇ ਆ ਨਾ ਚੌਧਰੀ ਜਾਂ ਜੋ ਉਹਨਾਂ ਦੇ ਡਿਊਟੀ ਮਾਲਕ ਨੇ ਲਾਈ ਆ ਉਹ ਕਰ ਰਹੇ ਆ ਉਹ ਉਹਨਾਂ ਨੂੰ ਕਰਨ ਦੇ ਮੇਰੇ ਨਾਲ ਗੱਲ ਪਾਏ झाड़े पे सन बहर रौले पे लोग मरन मरान पे डॉक्टर इकबाल साहब बंदा साडे तरह औखे तुहाडे तरह औखे दी पिणक लग बैठे हुए अंदर एक बंदा आ गया क्वाली करने आप ही हाल खेड लग पवे फिर क्वालियां नहीं आंदियां हाल खेडना अपनी गल बस लाओ चोरी थाने बाबा जी ने ना अपनी भी बनाई बारह दरी सोलह बारह जी सोलह नहीं गलती सोलह हो गई होंगी जट बाबा ही कहते बजुर्ग का ना चलिया जट बाबा जी जट बाबा की जट खाना चौरिया तो दसिया ना उन्हें सिर्फ आम हल है जट खाने अपने शाम सारे जट प्रमोट कर रहे उन्हें जट बनता जीम जहल आली पा के ते टे टेल आली पा के फिर जाके जट मुकम्मल होंदा जिहड़ा असीं जट बने बैठे आ ना जी जहलीयत भी होंदी है ते टेल भी होंदा फिर जाके जट मुकम्मल होंदा हकीकत बात इह है कि जट ते चलाउंदे ने जट बाबा दे ते असां गड्डियां ते लिखा लिया जी जट बाबा जी अपने वालद साहब दा समझ के लाहौर ते कलोनी च गए आ शहर गए आ जिथे वगैरह गड्डियां ते लिखिया साडे ते ओह हुण कलोनी वाले मैनूं इह आखण लग पैणे जट बाबा मेरे नां दा कलोनी दा नहीं पता लगे सत्त अठ साल मैनूं कलोनी रहिंदे आउंदे ਉਹ ਜਦੋਂ ਤੁਸੀਂ ਜਾਓਗੇ ਨਾ ਤੁਹਾਨੂੰ ਜੱਟ ਬਾਬਾ ਆਖੋਗੇ ਤੁਹਾਨੂੰ ਆਖਾਂਗੇ ਹਾਂ ਉਹਨਾਂ ਦਾ ਘਰ ਫਲਾਣੀ ਜਗ੍ਹਾ ਤੇ ਮੇਰੇ ਨਾਂ ਦਾ ਨਹੀਂ ਪਤਾ ਹੁਣ ਬੰਦੇ ਬੰਦੇ ਨੂੰ ਦੱਸਿਆ ਨਹੀਂ ਜਾਂਦਾ ਉਹ ਅੱਲਾ ਦੇ ਉਹ ਬੰਦੇ ਉਹ ਜੱਟ ਬਾਬੇ ਅਸੀਂ ਨਹੀਂ ਸਾਡੇ ਵਾਲਾ ਸਾਹਿਬ ਜੱਟ ਬਾਬਣ ਜੇ ਪੰਪ ਤੇ ਗਏ ਜੱਟ ਬਾਬਾ ਅੱਗੇ ਕਰੋ ਬਾਬਾ ਜੀ ਪਿੱਛੇ ਕਰੋ ਇੱਥੇ ਐਵੇਂ ਆਈ ਬਾਬਾ ਜੀ ਆਖਣ ਲੱਗ ਪਏ ਠੀਕ ਹੈ ਸਰ ਹੁਣ ਅਸਾਂ ਉਹ ਨਾਂ ਹੀ ਨੂੰ ਕਿੰਨੇ ਕਿੰਨੂ ਬੰਦੇ ਨੂੰ ਦੱਸੀਏ ਕਿ ਜੱਟ ਬਾਬਾ ਸਾਡੇ ਵਾਲਦ ਨੇ ਅਸਾਂ ਕਿ ਐਵੇਂ ਪਿੰਜ ਦੇ ਉਹਦੇ ਪਿੰਜੀ ਚੱਲੋ ਸਰ ਠੀਕ ਹੈ ਸਕਾ ਸੀ ਵੀ ਉਹਨਾਂ ਦੇ ਜੰਮੇ ਉਹ ਜੱਟ ਬਾਬਾ ਤਾਂ ਐਸਾ ਕਰਕੇ ਸਾਰਾ ਕੁਝ ਹੋ ਗਿਆ ਰਾਂਝਾ ਰਾਂਝਾ ਕਰ ਦਿੰਦਾ ਆਪੇ ਰਾਂਝਾ ਆਪੇ ਰਾਂਝਾ ਹੋ ਗਿਆ ਇਹ ਨਾ ਜੀ ਉਹ ਜਿਹੜੀ ਤੁਸੀਂ ਇੱਕ ਗੱਲ ਕੀਤੀ ਬਾਬਾ ਨਾਨਕ ਸਾਹਿਬ ਨੇ ਨਾ ਜੱਟ ਦੀ ਵੰਡ ਕੀਤੀ ਹੋਈ ਵੀ ਜਿਹੜਾ ਬੰਦਾ ਡੰਗਰਾਂ ਨੂੰ ਬੰਨਦਾ ਛੱਡਦਾ
अपनी मिट्टी ना जुड़िया पानी लांदा गुफा करदा जिमीदार भी ओ जाट है जाट हाँ। सही गल उन्होंने दसिया भी आजाद है ही नहीं जेड़ा अपनी मिट्टी ना जुड़िया हो मिट्टी ना जुड़िया अल्लाह करे जी सर सिर फड़ के ना बबो सोना साहब बुलाया वो गलबात करो नहीं मैं सुन रहा ध्यान ला के अच्छा ध्यान ला के सुन रहे ठीक हो गया जी अच्छा ओ मैं ना जी बंद करान लगा कैमरा मैं दस दवा गल विच बड़न दबा दे भी ओ 5-7 दिन ना जी वीडियो नहीं बनाई मैं ओ दसन लगा चलो अल्लाह खैर बन गई साडे मुल्क च पाकिस्तान च अल्लाह ताला साडे मुल्क दी खैर करे ते सदा आबाद रखे नु साडे इत्थे इलेक्शन हो रहे सी नहीं नहीं इत्थे सारी पार्टियां खलोतियां सी ते फिर इन्ना का हिस्सा हुंदा विच असीं भी पार्टियां करदे रहे हां विच हिस्सा लिया अपना हलके दे विच इलेक्शन दे विच पूरा कर लेना कीती है बाबा जी असीं नवा बंदा दित्ता अपने हलके च अच्छा जी 0 मीटर पहली बारी गया असेंबली च अच्छा जी हां जी साहदुल्ला खान बलोच ओहदा नाम है जी ते ओहदे कोल टिकट सीगा इमरान खान दा ते ओह जित के आया जित के पहली बारी नवा बंदा दित्ता पुराने साडे पसंद नहीं आए असीं नवा बंदा नवा बंदा भी चलो ये जाके कोई किसानां दी कोई साडे दुख दर्द दी गल करे जी ओह करूगा ठीक है नहीं ते असीं फिर नवा दे देंगे हां सही गल सही गल ये तो साडे ओह है ना जी हदायत देवे ते साडा मुल्क कोई सीधी राह ते पै जावे ते उम्मीद रब दे घर च बड़ी आ के ए पाकिस्तान नू बड़ियां दुआवां ते इंशाल्लाह ए सीधी राह ते पाऊगा इंशाल्लाह ਕਿਉਂ ਉਹ ਜਿਹੜੇ ਬੈਠੇ ਆ ਮੁਲਕੋਂ ਬਾਹਰ ਪਰਦੇਸੀ ਨਾ ਜੀ ਉਹ ਦਿਨ ਰਾਤ ਇਹੀ ਦੁਆਵਾਂ ਕਰੀਆਂ ਵੀ ਮੁਲਕ ਸਿੱਧਾ ਹੋ ਜਾਵੇ ਤੇ ਇਨਸ਼ਾਅੱਲਾ ਹੋਊਗਾ ਮੁਲਕ ਸਿੱਧਾ ਸਾਡਾ ਇਨਸ਼ਾਅੱਲਾ ਜੀ ਤੇ ਹੁਣ ਇਨਸ਼ਾਅੱਲਾ ਫਿਰ ਗਾਂ ਵੀਡੀਓ ਆਉਂਦੀ ਰਹੂਗੀ ਜੱਲਾ ਨੇ ਚਾਹਿਆ ਤੇ ਬਹੁਤ ਮਿਹਰਬਾਨੀ ਕਾਰਪਿੰਟਰ ਸਾਹਿਬ ਬਾਏ ਬਾਏ ਕਰ ਦੋ ਅੱਲਾਹ ਯਾਰ ਰੱਖਣਾ ਆਪਣਾ ਸਾਰੇ ਤੇ ਸਰੋਏ ਦੇ ਚੈਨਲ ਤੇ ਜਿਹੜੇ ਮੈਨੂੰ ਦੇਖ ਰਹੇ ਹੋ ਮੈਨੂੰ ਸਬਸਕ੍ਰਾਈਬ ਕਰ ਲੈਣਾ ਕਾਰਪਿੰਟਰ ਸਾਹਿਬ चलो ठीक है।